भगवान वाल्मीकि तुणा साहिब ट्रस्ट दे जनरल सकत्तर महंत बलदेव राज बैरागी दी अगवाई हेठ इस्लामाबाद विखे फैक्टरी दे मजदूरां ने फैक्टरी दे बाहर रोश धरना दिंदे होए नारेबाजी कीती। गुरमीत ने आख्या कि कुछ दिन पहला बिना नोटिस तो फैक्टरी मलिक ने उसनू काम तो कट दिता। जद गुरमीत सिंह फैक्टरी दे मालिक कोल पैसियां दा हिसाब करन गए तां मलिक ने जाति संबंधित पदी शब्दावली दा इस्तेमाल कीता। उधर महंत बलदेव राज बैरागी ने कहा कि ओ कानून दा सहारा लेके इंसाफ दी मांग करनगे। इस मौके पत्रकारां ने फैक्टरी मालक नाल गलबात करन दी कोशिश कीती। फैक्टरी मालक वल्लों पत्रकारां नाल गलबात करन तो मना कर दिता। जदों पत्रकारां वल्लों फिर तो फैक्टरी मालक नाल फोन ते संपर्क करन दी कोशिश कीती तां उन्हां ने फोन चुकना वी जरूरी नहीं समझिया। थाणा कोट खालसा दे SHO पलविंदर सिंह ने आख्या कि इस मामले संबंधी जांच तो बाद कार्रवाई कीती जावेगी। अमृतसर तो गौरव परीद दी रिपोर्ट। मैं इंडोनेट फैक्टरी दे विच 14 तो 15 साल तो काम कर रहा जी ड्राफ्टिंग दा। ते जिहड़ा मतलब मालक आ ओह सानू मतलब उन्हें बाहर कढ़िया। वजह यह कि मतलब अं उन्होंने को बनते पैसे मंगे है तो वह कहता भी मैं तुम्हें कुछ नहीं देना। अं उसको जाते रहे तो मतलब जाति के खिलाफ बहुत मतलब अपशब्द बोलता वा। कहता जो करना कर लो तो मैं तुम्हें कुछ नहीं देना। जो उत्थे तक ढा जोर लगता ला लो। होर भी साडा जी मेरा 14-15 साल का मेरे नाल होर भी मेरे साथी मेरे लेबर के जिहड़े बंदे आ जिन्हों का बेचारे का ESI कटिया वा। कुछ नहीं किसी ने कुछ नहीं दिता जी। मतलब गालां कढ के धक्के मार के बहुत तानाशाही दे नाल मतलब उन्होंने भी बाहर कढ दिता बेचारियां नूं बिना नोटिस दिता बिना कोई कुछ मतलब कोई गल कहण वाली नहीं आ। इस वास्ते अं प्रशासन नूं मतलब जिहड़ा मतलब कीती होई आ गल लिखती पढ़ती सारा मतलब अं चिट्ठियां अपनियां कढ चुके हाँ तो इतलाह भी अं अपने कोट खालसा थाणा नूं कर दित्ती आ जी। तो सानूं इंसाफ चाहीदा वा। ये मालक की बहुत गुंडागर्दी इलाके दे विच अपने आप नूं गब्बर घमाउंदा वा। सुबोध वांसल उर्फ नीटू और उहदा साथी आ जो मनीष वोरा बहुत मतलब ये धक्का इन्ना कि धक्का कीता इन्होंने लेबर दे नाल कि दसण योग ही नहीं है। मतलब इन्ना ज़्यादा मतलब माड़ा हाल कीता इन्होंने दुनिया दे नाल। जिहड़ी मतलब विशा वा एक नजायज़ जिहड़े मतलब जिस तरह मतलब ये गुमराह करते सानू गुमराह किया उस तरह ही ये गौरमेंट नूं भी गुमराह कर रहे हैं कि अग लाई गई है इन्हां वल्लों कपड़े साड़ के उहदा क्लेम लिता गया वा कि उत्थे जिस जगह पर अग लगती आ उस जगह पर 24 घंटे चौकीदार जिहड़ा तैनात आ। इन्नी अग किवें लग गई इन्हां नूं पुछिया जावे। असीं ते इहो मतलब मंग करांगे वी इन्हां दा जिहड़ा होनी चाहीदी है इन्हां दी जांच होनी चाहीदी आ। CBI को इन्हां दी जांच कराओ तो इन्हां तों पता लगे भी इन्हां 1 करोड़ रुपया का क्लेम मतलब कि कपड़ा कितना सड़ गया और मशीनरी नूं क्यों अग नहीं लगी। लागे ताणियां पईआं ताणियां नूं भी अग नहीं लगी कपड़े नूं ही क्यों लगी आ क्योंकि इन्हां ने लवाई आ। इहदे जिहड़ा CBI इहदी जांच करे इन्हां दा 1 करोड़ रुपया मतलब इस तरह ही मतलब करदे रहे। लेबर दे भी पैसे खा ले उहदे भी खा ले किसे नूं धक्के मारदे किसे नूं चपेड़ां मारतीआं। कोई लैटरिन बाथरूम की कोई सुविधा नहीं कोई कुछ नहीं आ। पानी पीण भी कोई मतलब लोग दूजे बन्ने जाते पानी पीण तक भी कि उत्थे को चले गया उत्थे को चले गया। लॉकडाउन दे विच काम कराया उहदे भी साढ़े पैसे कट ले आ धक्के नाल काम कराया। फिर इन्हां नूं पुलिस चौंकी ने फड़िया भी उदों कोट खालसा दी पुलिस चौंकी उन्हां फड़ के खड़िया तो मुड़ के फिर दोबारे फिर छुट के आए आ। एक लक्ष्मण सिंह इतने चौकीदार हों तो वो मतलब आ जरा मुंडा वा ये दादा जी की भी डैथ जी मतलब इस बंद के कारण हुई आ। ये जरा वीर है यदा दादा जी इतने चौकीदार का काम करता वो बेचारा इतों बाथरूम करना इधर आ गया तो मगरों मतलब वो जो बाबू अंदर गया उन्हें वेख्या भी चौकीदार है नहीं आ अंदरों फेरा मार के आ गए तो उन्होंने बेहद गालां कढ़िया गालां कढ़ के तो उन्होंने बेचारे घर घुलाता वह बेचारा रोटी कमाउण दा खांदा ही तो बेचारा सदमे दे नाल मर गया। फिर उस वेले से ड्यूटी की उन्होंने भी कभी गालां कटती कभी कुछ करता कभी कुछ करता उन्होंने बेचारे कुछ नहीं मिलिया बेचारे की डैथ हो गई है कुछ नहीं मिलिया। कि मतलब साड़ी डिमांड ये आ कि इन्हां बंदे ते कार्रवाई होनी चाहिए आ और पता लगना चाहिए इन्हां नूं भी कितना लोगों ने धक्का किया वा और साडा सानूं इंसाफ मिलना चाहिए वा। जिस तरह जाति सूच दे शब्द बोलते इहदे वास्ते इहदी कार्रवाई होनी चाहिए आ। FRI जी इन्हां ते लॉन्च होवे ते इन्हां नूं सज़ा मिले।
ਮੇਰਾ ਨਾਮ ਜਸਵੰਤ ਸਿੰਘ ਹੈ ਅਤੇ ਮੇਰੇ ਡੈਡੀ ਆ ਨਾਮ ਅਮਰੀਤ ਸਿੰਘ ਦਾਦਾ ਜੀ ਮੇਰੇ ਇੱਥੇ ਡਿਊਟੀ ਕੀਤੀ ਆ ਲਛਮਣ ਸਿੰਘ ਦੇ ਦਾਦਾ ਜੀ ਨਾਂ ਹੀ ਇੱਥੋਂ ਉਹਨਾਂ ਨੂੰ ਬੇੜਾ ਬੇਇੱਜ਼ਤ ਕੀਤਾ ਗਿਆ ਮਤਲਬ ਕਿ ਇੱਥੇ ਕੋਈ ਲਾਟਰੀ ਨਾ ਬਾਥਰੂਮ ਦੀ ਕੋਈ ਸਹੂਲਤ ਨਹੀਂ ਹੈਗੀ ਅਤੇ ਸਿਰਫ ਚੌਕੀਦਾਰੀ ਕਰਦਾ ਸੀ ਦਾਦਾ ਜੀ ਹੈ ਡੈਡੀ ਮੇਰਾ ਨਾ ਇੱਥੇ 8-9 ਸਾਲ ਡਿਊਟੀ ਕੀਤੀ ਹੈ ਦਾਦੇ ਨੇ 6-7 ਸਾਲ ਡਿਊਟੀ ਕੀਤੀ ਹੈ ਅਤੇ ਉਹਨਾਂ ਨੇ ਸਿਰਫ ਪਿਸ਼ਾਬ ਕਰਨੇ ਇੱਕ ਲੈਟਰੀ ਨਾ ਬਾਥਰੂਮ ਕੋਈ ਸਹੂਲਤ ਨਹੀਂ ਬਣੀ ਫਿਰ ਬਾਹਰ ਗਏ ਉਹਨਾਂ ਸਿਆਣੇ ਬਿਆਨ ਨੂੰ ਬੇਇੱਜ਼ਤ ਕੀਤਾ ਗਿਆ ਅਤੇ ਉਹ ਬੇਥ ਨਾ ਦਿਓ ਮਤਲਬ ਕਿ ਉਹਨਾਂ ਨੂੰ ਕਹਿੰਦੇ ਦਬਕੇ ਮਗਰੇ ਘਰ ਚਲੇ ਗਏ ਉਸ ਤੋਂ ਬਾਅਦ ਕਿ ਉਹਨਾਂ ਨੇ ਮਤਲਬ ਕਿ ਦਿਲ 'ਤੇ ਲਾ ਬੈਠੇ ਉਹ ਉਹਨਾਂ ਨੂੰ ਮਤਲਬ ਕਿ ਥੋੜ੍ਹੇ ਬਿਮਾਰ ਪੈ ਗਏ ਕੰਮ ਤੋਂ ਕੱਢਿਆ ਗਿਆ ਉਸ ਤੋਂ ਬਾਅਦ ਕਿ ਮਤਲਬ ਕਿ ਉਹ ਕਹਿੰਦੇ ਰਹੇ ਜਦ ਦਿਲ 'ਤੇ ਲਾ ਬੈਠੇ ਤਾਂ ਬਿਮਾਰ ਪੈ ਗਏ ਬਿਮਾਰ ਪੈ ਗਏ ਤਾਂ ਘਰ ਸ਼ਾਮਾਂ ਟਾਈਮ ਕਹਿੰਦੇ ਰਹੇ ਰੋਟੀ ਪੈਕ ਕਰੋ ਮੈਂ ਕੰਮ 'ਤੇ ਜਾਣਾ ਕੰਮ 'ਤੇ ਜਾਣਾ ਕੰਮ 'ਤੇ ਜਾਣਾ ਕਰਦੇ ਕਰਦੇ ਉਸ ਤੋਂ ਬਾਅਦ ਬਿਮਾਰ ਪੈ ਗਏ ਅਤੇ ਮਹੀਨਾ ਡੇਢ ਮਹੀਨਾ ਉਹ ਰਹੇ ਆ ਮੰਜੇ 'ਤੇ ਕੰਮ ਦੇ ਖਿਲਾਫ ਦਿਲ 'ਤੇ ਲਾ ਬੈਠੇ ਹੋ ਕਿ ਮੇਰੀ ਸਿਆਣੇ ਬਿਆਨ ਦੀ ਬੇਇੱਜ਼ਤੀ ਕੀਤੀ ਗਈ ਇੰਨੇ 'ਚ ਡਿਊਟੀ ਕੀਤੀ ਮੈਨੂੰ ਕੁਛ ਮਿਲਿਆ ਕੱਖ ਨਹੀਂ ਬੇਇੱਜ਼ਤੀ ਕਰਕੇ ਉਹਨਾਂ ਨੂੰ ਮਤਲਬ ਕਿ ਅਟੈਕ ਹੋ ਗਿਆ ਡੈਡੀ ਮੇਰੇ ਨੂੰ ਦਿੱਤੇ ਗਏ ਉਹਨਾਂ ਨੂੰ ਮੰਗਣ ਕੇ ਗਾਲਾਂ ਕੱਢ ਕੇ ਅਤੇ ਆ ਭਜਾਇਆ ਗਿਆ ਉਹਨਾਂ ਨੂੰ ਕੋਈ ਹੱਕ ਨਹੀਂ ਮਿਲਿਆ ਨਾ ਕੁਛ ਮਿਲਿਆ ਗੁਰਮੀਤ ਸਿੰਘ ਆ ਜੀ ਮੈਂ ਵੀ ਇੰਡੋਨੇਟ ਫੈਕਟਰੀ 'ਚ ਕੰਮ ਕਰਦਾ ਗੁਰਮੀਤ ਸਿੰਘ ਇਹ ਵੀ ਗੁਰਮੀਤ ਸਿੰਘ ਹੀ ਆ ਇਹ ਵੀ ਨਾਲ ਕਰਦਾ ਸਾਡੇ ਕੰਮ ਉਸ ਦਿਨ ਅਸੀਂ ਹਿਸਾਬ ਲੈਣ ਆਏ ਇਹਦੇ ਕੋਲੋਂ ਜਿਹੜੀ ਇਹਨੇ ਬਿਨਾਂ ਨੋਟਿਸ ਫੈਕਟਰੀ ਬੰਦ ਕੀਤੀ ਹੈ ਅਤੇ ਇਹ ਅੱਗੋਂ ਜਾਤੀ ਸ਼ੂਦਕ ਸ਼ਬਦ ਬੋਲੇ ਗੁਰਮੀਤ ਸਿੰਘ ਨੂੰ ਕਿ ਮੈਂ ਬਾਹਮਣ ਦਾ ਪੋਤੇ ਹਾਂ ਅਤੇ ਤੂੰ ਮਜ਼ਬੀ ਆ ਚੂੜਾ ਆ ਅਤੇ ਤੂੰ ਜਿੱਥੇ ਜ਼ੋਰ ਲਾਉਣਾ ਲਾ ਲਾ ਕਿਉਂ ਪਰਮਜੀਤ ਸਿੰਘ ਜੀ ਇਹੋ ਗੱਲ ਹੋਈ ਆਪਣੀ ਔਕਾਤ ਦੀ ਗੱਲ ਕਰ ਔਕਾਤ 'ਚ ਰਹਿ ਕੇ ਆਪਣੀ ਗੱਲ ਕਰ ਮੰਗ ਇਹ ਕਿ ਸਾਡਾ ਹਿਸਾਬ ਹੋਣਾ ਚਾਹੀਦਾ ਜੀ ਜਿਹੜਾ ਸਾਡਾ ਪਿਛਲਾ ਹਿਸਾਬ ਫੈਕਟਰੀ ਦਾ ਜੋ ਬਣਦਾ ਸਾਡੀ ਸਰਵਿਸ ਜੋ ਕਾਨੂੰਨ ਦੇ ਮੁਤਾਬਕ ਸਾਡੇ ਹੱਕ ਮਿਲਣੇ ਚਾਹੀਦੇ ਔਰ ਇਹ ਬੰਦੇ ਦੇ FRI ਦਰਜ ਹੋਣੀ ਚਾਹੀਦੀ ਮੈਂ ਮਹੰਤ ਬਲਦੇਵ ਰਾਜ ਬਰਾਗੀ ਅਤੇ ਗੁਰੂ ਵਾਲਮੀਕ ਧੂਣਾ ਸਾਹਿਬ ਟਰੱਸਟ ਰਾਮ ਤੀਰਥ ਤੋਂ ਜਨਰਲ ਸਕੱਤਰ ਇੰਡੀਆ ਸੋ ਸਾਡੇ ਤੱਕ ਇਹ ਖਬਰ ਪਹੁੰਚੀ ਆ ਕਿ ਇਸ ਫੈਕਟਰੀ ਦੇ ਵਿੱਚ ਇੱਥੇ ਕੋਈ ਸਲਾਮਾਬਾਦ ਧਾਗੇ ਦੀ ਫੈਕਟਰੀ ਆ ਕੋਈ ਕੱਪੜੇ ਦੀ ਉੱਥੇ ਸਾਡੀ ਲੇਬਰ ਕੰਮ ਕਰਦੀ ਆ ਸਾਡੇ ਕੋਈ ਆਪਣੇ ਮਜ਼ਦੂਰ ਭਰਾ ਕੰਮ ਕਰਦੇ ਨੇ ਜਿਨ੍ਹਾਂ ਦੇ ਨਾਲ ਫੈਕਟਰੀ ਵੱਲੋਂ ਕੋਈ ਦੱਸਦੇ ਆ ਮਾਲਕਾਂ ਵੱਲੋਂ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ ਗਈ ਆ ਅਤੇ ਜਦੋਂ ਇਹ ਮਜ਼ਦੂਰ ਉੱਥੇ ਇਨਸਾਫ ਲੈਣ ਵਾਸਤੇ ਜਾਂਦੇ ਆ ਇਹਨਾਂ ਨੂੰ ਇਨਸਾਫ 'ਤੇ ਕੀ ਮਿਲਣਾ ਉਲਟਾ ਇਹਨਾਂ ਨੂੰ ਇਹਨਾਂ ਦੀ ਜਾਤੀ ਦੇ ਧਰਮ ਦੇ ਖਿਲਾਫ਼ ਮਾਲਕ ਨੇ ਮਾੜੇ ਸ਼ਬਦ ਬੋਲੇ ਆ ਉਹਦੀ ਕੰਪਲੇਂਟ ਸਾਡੇ ਕੋਲ ਪਹੁੰਚੀ ਆ ਸੋ ਅਸੀਂ ਤਾਂ ਇਸ ਸੰਬੰਧ ਦੇ ਵਿੱਚ ਆਏ ਹਾਂ ਕਿ ਇਹਨਾਂ ਮਾਲਕਾਂ ਦੇ ਉੱਤੇ SC ਐਕਟ ਦਾ ਪਰਚਾ ਹੋਣਾ ਚਾਹੀਦਾ ਜੋ ਸਾਡੇ ਧਰਮ ਦੇ ਸਾਡੀ ਇਹ ਜਾਤੀ ਦੇ ਖਿਲਾਫ਼ ਬੋਲੇ ਆ ਪਹਿਲਾਂ ਤਾਂ ਇਹ ਪਰਚਾ ਹੋਵੇ ਦੂਜੇ ਨੰਬਰ 'ਤੇ ਜੋ ਇਹਨਾਂ ਗਰੀਬਾਂ ਨੂੰ ਜਿਹੜਾ ਇਨਸਾਫ ਆ ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਦ ਤੱਕ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਧੇ ਨਾਲ ਕੰਧਾ ਲਾ ਕੇ ਨਾਲ ਖਲੋਵਾਂਗੇ ਸਾਨੂੰ ਧਰਨਾ ਵੀ ਲਾਉਣਾ ਪਊ ਤਾਂ ਅਸੀਂ ਲਾਵਾਂਗੇ ਮਰਨ ਵਰਤਦੇ ਬਹਿਣਾ ਪਊ ਅਸੀਂ ਤਾਂ ਵੀ ਮਰਨ ਵਰਤਦੇ ਵੀ ਬਹਾਂਗੇ ਇਹਨਾਂ ਦੇ ਨਾਲ ਗਰੀਬਾਂ ਦੇ ਨਾਲ ਸੋ ਪ੍ਰਸ਼ਾਸਨ ਅੱਗੇ ਅਤੇ ਮੀਡੀਆ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਗਰੀਬਾਂ ਨੂੰ ਜਦ ਤੱਕ ਇਨਸਾਫ ਨਹੀਂ ਮਿਲਦਾ ਇਹਨਾਂ ਦਾ ਸਾਥ ਦਿਓ ਇਹ ਵੇਖੋ ਜੀ ਮਜ਼ਦੂਰ ਜਿਹੜੇ ਅਤੇ ਸਾਡੇ ਨੋਟਿਸ ਦੇ ਵਿੱਚ ਜਿਹੜਾ ਗੁਰਮੀਤ ਸਿੰਘ ਸਾਡੇ ਨੋਟਿਸ 'ਚ ਆਇਆ 14-15 ਸਾਲ ਹੋ ਗਏ ਇਹਨੂੰ ਇੱਥੇ ਕੰਮ ਕਰਦਿਆਂ ਜਦੋਂ ਮਾਲਕ ਨੇ ਇਹਨੂੰ ਕੰਮ ਦੇ ਵਿੱਚੋਂ ਨੌਕਰੀ ਦੇ ਵਿੱਚੋਂ ਕੱਢਿਆ ਇਹਨੂੰ ਕੋਈ ਨੋਟਿਸ ਨਹੀਂ ਦਿੱਤਾ ਕੋਈ ਇਹਨੂੰ ਡਾਕਟਰੀ ਸਹੂਲਤ ਨਹੀਂ ਅੱਜ ਤੱਕ ਮਿਲੀ ਕੋਈ ਅੰਦਰ ਦੱਸਦੇ ਆ ਵੀ ਬਹੁਤ ਖਾਮੀਆਂ ਨੇ ਅੰਦਰ ਕੋਈ ਗਰੀਬਾਂ ਨੂੰ ਸਹੂਲਤ ਨਹੀਂ ਮਿਲਦੀ ਸਿਵਾਏ ਗਾਲਾਂ ਤੋਂ ਧੱਕੇਸ਼ਾਹੀ ਤੋਂ ਇਹ ਫੈਕਟਰੀ 'ਚ ਕੁਛ ਨਹੀਂ ਹੋਣ ਡਿਆ ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ ਜੀ ਕਿਸ ਮਸਲੇ ਦੀ ਗੱਲ ਕਰਦੇ ਜੀ ਦਰਖਾਸਤ ਲੈ ਕੇ ਆਏ ਦੇਖੋ ਅੱਜ ਮੇਰੇ ਕੋਲ ਗੁਰਮੀਤ ਸਿੰਘ ਸਨ ਆਫ ਰਾਮ ਸਿੰਘ ਵਾਸੀ ਬਾਸਰ ਕੇ ਘੈਣੀ ਜਿਹੜੇ ਆ ਉਹ ਦਰਖਾਸਤ ਲੈ ਕੇ ਆਏ ਨੇ ਉਹ ਕਹਿ ਰਹੇ ਨੇ ਕਿ ਇੱਕ ਵੋਰਾ ਇੰਡੈਂਟ JP ਵੋਰਾ ਕੰਪਨੀ ਦੇ ਇੱਥੇ ਇੱਕ ਫੈਕਟਰੀ ਆ ਭੱਲਾ ਕਲੋਨੀ ਠੀਕ ਹੈ ਨਾ ਉੱਥੇ ਉਹ ਬਤੌਰ ਡਰਾਫਟਿੰਗ ਦਾ ਕੰਮ ਕਰਦੇ ਸੀ ਔਰ ਤਕਰੀਬਨ ਮਾਰਚ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਉਹ ਬਿਨਾਂ ਕਿਤੇ ਬੈਨੀਫਿਟ ਤੋਂ ਮਤਲਬ ਕਿ ਦਿੱਤਿਆਂ ਫੈਕਟਰੀ ਦੇ ਮਾਲਕ ਵੱਲੋਂ ਬਾਹਰ ਕੱਢ ਦਿੱਤਾ ਗਿਆ ਜਦੋਂ ਇਹ ਪੈਸੇ ਲੈਣ ਜਾਂਦੇ ਆ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਆ ਪਲੱਸ ਉਹਨਾਂ ਨੂੰ ਜਿਹੜਾ ਕਾਸਟ ਬੇਸਡ ਵਰਡ ਜਿਹੜੇ ਚੂਜ਼ ਕੀਤੇ ਜਾਂਦੇ ਆ ਹੁਣ ਇਨਕੁਆਇਰੀ ਮੈਨੂੰ ਕੋਈ ਆ ਇਹ ਲੈ ਕੇ ਆਏ ਨੇ ਮੈਂ ਅੱਜ ਹੀ ਇਨਕੁਆਇਰੀ ਜਿਹੜੀ ਹੈ ASC ਜਗਜੀਤ ਸਿੰਘ ਨੂੰ ਮਾਰਕ ਕਰ ਦਿੰਦਾ ਠੀਕ ਹੈ ਇਨਕੁਆਇਰੀ ਦੌਰਾਨ ਜੋ ਵੀ ਫੈਕਟ ਹੋਣਗੇ ਉਹ ਔਨ ਮੈਰਿਟ ਵੇਖੇ ਜਾਣਗੇ ਔਰ ਵਾਚੇ ਜਾਣਗੇ ਜੋ ਵੀ ਰਿਪੋਰਟ ਹੈਗੀ ਉਹਦੇ ਅਕੋਰਡਿੰਗਲੀ ਜੇ ਕੋਈ ਇਹਨਾਂ ਦੀ ਐਮੀਕੇਬਲੀ ਸੈਟਲਮੈਂਟ ਹੁੰਦੀ ਠੀਕ ਹੈ ਨਹੀਂ ਤਾਂ ਫਿਰ ਔਰ ਜੋ ਕਾਸਟ ਬੇਸ ਵਰਡ ਸੰਬੰਧੀ ਜੋ ਗੱਲ ਸਾਹਮਣੇ ਆਊਗੀ ਉਹਦੇ ਮੁਤਾਬਕ ਜਿਹੜੀ ਆ ਲੀਗਲ ਐਕਸ਼ਨ ਵਿਲ ਬੀ ਟੇਕਨ ਅਗੇਂਸਟ ਦਾ ਡਿਫਾਲਟ ਪਰਸਨਸ